ਗੱਡੀ ਗਏ ਸੀਗੇ ਸਾਨੂੰ ਖੁਦ ਨੂੰ ਝੰਡਾ ਨਹੀਂ ਸੀ ਮਿਲਿਆ ਗੱਡੀ ਤੇ ਲਾਉਣ ਸਾਡਾ ਏਸੀ ਦਾ ਕੰਮ ਆ ਜੀ ਸਾਡੀ ਤਾਂ ਤਿਆਰੀ ਇੱਥੋਂ ਤੱਕ ਹੈ ਵੀ ਜੇ ਸਾਨੂੰ ਟਰਾਲੀਆਂ 'ਚ ਏਸੀ ਵੀ ਲਾਉਣੇ ਪਏ ਤਾਂ ਹਿੱਲਾ ਵਾ ਸਾਡੀ ਦਿੱਕਤ ਆ ਗਈ ਵੀ ਝੰਡਾ ਬਣਾਈਏ ਕਿਸ ਤਰ੍ਹਾਂ ਦਾ ਵੀ ਕਿਹੜੀ ਜਥੇਬੰਦੀ ਬਣਾਈ ਕਿਉਂਕਿ ਅਸੀਂ ਨਰੂਲ ਆਏ ਬਿਲਕੁਲ ਕਿਸੇ ਜਥੇਬੰਦੀ ਨਾਲ ਅਟੈਚ ਨਹੀਂ ਹੈ ਵੀ ਜਿੰਨੇ ਵੀ ਅਸੀਂ ਝੰਡੇ ਬਣਾਉਂਦੇ ਹਾਂ ਅਸੀਂ ਕਿਸਾਨਾਂ ਦੇ ਪੁੱਤ ਨਹੀਂ ਹੈਗੇ ਸਾਡੇ ਕੋਲ ਜ਼ਮੀਨਾਂ ਨਹੀਂ ਹੈਗੀਆਂ ਜ਼ਮੀਰ ਜ਼ਰੂਰ ਹੈ खेती कानूनों के विरोध किसान अंदोलन पूरे शिखर से आ दो महीने तो पंजाब के किसान पूरे देश के किसान दिल्ली के बार्डर से डटे हुए हैं जिथे बार्डर से डटे हुए हैं उत्थे हर एक वर्ग के लोग आ जिहड़े इस किसानी संघर्ष के अपने अपने वक्रे वक्रे तरीके योगदान पा रहे हैं तुम देख सकते हो बरनाला दे विच एक मार्केट आ मार्केट के दुकाना ने दुकाना दे मार्केट के जिहड़े लोग ने उन्होंने जगतार सिंह ने आपस में दोस्तों ने रल मिल के जिहड़े भारतीय किसान यूनियन के झंडे ने फ्री ऑफ कॉस्ट झंडिया वंडन का जो प्रोग्राम उलीकिया गया इतने इन्होंने जो झंडे ने बनाए जा रहे हैं रल मिल के आपस में जोड़े दोस्त ने यह झंडे बना रहे हैं बख बख जथेबंदियां एको एक इन्होंने नारा दिता किसान है तो जहान है भारतीय किसान यूनियन एकता किसान मजदूर एकता जिंदाबाद का जरा नारा लिख के पीले तो चिट्टे रंग के बख बख जथेबंदियों जिस तरह के रंग ने उस तरह के जोड़े झंडे आ लगातार इन्हों तो बना के लोगों को दिते जा रहे हैं असं इस समय जिहड़े इत्थों दे जिहड़े मुख जिहड़े सेवादार ने जगतार सिंह जिन्हां नाल गलबात करांगे जगतार जी तुसीं पहलां इह दस्सो भी जिहड़ा इह मन दे विच ख्याल किवें आया क्योंकि तुसीं इक दुकानदार होंगे तो जिहड़ा इह सेवा शुरू कीती आ किसान यूनियन दे धरनियां लगे होए तुहानूं पता ही है चलदा संघर्ष असीं दिल्ली गए सीगे ते सानूं खुद नूं झंडा नहीं सी मिलिया गड्डी ते लाउण उत्थे जा के असीं देखिया वी झंडिआं दी बहुत ज़्यादा घाट आ फिर असीं यारां दोस्तां ने मिल के एक प्लान बनाया भी चलो यार आपां कपड़े आपस में रल मिल के कंट्रीब्यूशन करके कपड़ा लिया के भी झंडे बनवा के आपां फ्री लंगर लाइए भी हरेक चीज़ का लंगर लग्या होया फिर असी आके दिल्लियों वापस अं चार दिन दिल्ली रहे उत्थों आके असी झंडे बनाउण दा काम शुरू करता जी यूट्यूब तो असी देख के सीख लिया भी किवें बनाउंदे ने वो असी फर्मे फुरमे तैयार करा के असी आप ही बनाउण लग गए जी कितने झंडे जिहड़े रोज़ तैयार हुंदे ने तैयार हो के इन्हां नूं डिस्ट्रीब्यूट किस तरह किया जा रहा 200 तो लैके 300 झंडा डेली डिस्ट्रीब्यूट किया जाता जी फ्री जिवें कोई मेला हुण जिवें टिकरीवाल मेला सीगा उत्थे 3 दिन असीं किसान हट लगी हुई सी उत्थे फ्री झंडे वंडे जी उत्थे 700-800 झंडा 3 दिनां दे विच असीं लगाया सीगा जी फ्री दित्ता सी क्योंकि अंदोलन आ जिहड़ा हुण बहुत उम्मीद आ भी लंबा चलण दी संभावना गे आउण वाले समें दे विच जे अंदोलन लंबा जांदा गा इहनूं लैके क्योंकि हुण तुसीं आपस विच डिस्ट्रीब्यूशन करके जिहड़ी इह सेवा कर रहे हो जे इहनूं ਵੱਡੀ ਗਿਣਤੀ ਦੇ ਵਿੱਚ ਹੋਰ ਜਿਹੜੇ ਝੰਡੇ ਬਣਾਉਣੇ ਪਏ ਤਾਂ ਜਿਹੜਾ ਫੰਡ ਵਗੈਰਾ ਉਹ ਕਿੱਥੋਂ ਅਰੇਂਜ ਕਰੋਗੇ ਫੰਡ ਵਗੈਰਾ ਯਾਰਾਂ ਦੋਸਤਾਂ ਤੋਂ ਜਿਵੇਂ ਜਿਵੇਂ ਆਉਂਦੇ ਨੇ ਵਿੱਚ ਦਾਨੀ ਸੱਜਣ ਵੀ ਨੇ ਕੋਈ 2 ਥਾਨ ਦੇ ਗਿਆ ਕੱਪੜੇ ਦੇ ਕੋਈ 4 ਥਾਨ ਦੇ ਗਿਆ ਉਹ ਕੱਪੜਾ ਜਦੋਂ ਆਉਂਦਾ ਉਹਨੂੰ ਅਸੀਂ ਛਾਪਾ ਲਾ ਕੇ ਸਿਲਾਈ ਕਰਵਾ ਕੇ ਜੀ ਡਿਸਟ੍ਰੀਬਿਊਟ ਕਰ ਦਿੰਦੇ ਆ ਨਹੀਂ ਇਹਦਾ ਕੋਈ ਪੈਸਾ ਲਿਆ ਜਾਂਦਾ ਜਾਂ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਜਿਵੇਂ ਮੰਨ ਲਓ ਮੂਰੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀਆਂ ਆ ਰਹੀਆਂ ਨੇਗੀਆਂ ਠੰਡ ਦਾ ਤਕਰੀਬਨ 20-25 ਦਿਨਾਂ ਬਾਅਦ ਆਉਣ ਵਾਲੇ ਗਰਮੀਆਂ ਤੇ ਅੰਦੋਲਨ ਜੇ ਲੰਬਾ ਚੱਲਦਾ ਉਹਦੇ ਲਈ ਕੋਈ ਹੋਰ ਕੀ ਤਿਆਰੀ ਆ ਹੋਣੀ ਉਹਦੇ ਲਈ ਤਾਂ ਸਾਨੂੰ ਤਿਆਰੀ ਸਾਡਾ ਏਸੀ ਦਾ ਕੰਮ ਆ ਜੀ ਸਾਡੀ ਤਾਂ ਤਿਆਰੀ ਇੱਥੋਂ ਤੱਕ ਹੈ ਵੀ ਜੇ ਸਾਨੂੰ ਟਰਾਲੀਆਂ 'ਚ ਏਸੀ ਵੀ ਲਾਉਣੇ ਪਏ ਤਾਂ ਹਿੱਲਾ ਵਾਂ 26 ਜਨਵਰੀ ਨੂੰ ਬਹੁਤ ਟਰੈਕਟਰ ਪਰੇਡ ਹੋ ਰਹੀ ਹੈ ਵੱਡੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਹਰਿਆਣੇ ਤੋਂ ਟਰੈਕਟਰ ਜਿਹੜੇ ਉਹ ਜਾ ਰਹੇ ਨੇਗੇ ਉਹਨਾਂ ਨੂੰ ਲੈ ਕੇ ਵੀ ਉਹਦੇ ਵਿੱਚ ਵੀ ਤੁਹਾਡਾ ਕੋਈ ਯੋਗਦਾਨ ਹੈ हाँ जी हाँ असी खुद भी जावांगे जी बाकी ट्रैक्टर ट्रालियां पिंडां दे विचों बहुत लोग आउंदे ने जिन्हां ने उत्थे परेड दे विच हिस्सा लेना वो फ्री झंडे लैके जा रहे हैं जी डेली 200 तो लैके 300 झंडा उत्थे जाण वास्ते जिहड़े ट्रालियां ने व्हीकल ने उन्हां वास्ते इत्थों जा रहे हैं जी असी दे रहे हैं फ्री ऑफ कॉस्ट जिवें आउण वाले समें च गर्मी वध रही है गर्मी वधनी आ गई उहदे लई तुसीं इत्थे मार्केट वल्लों उपराला कीता तुहाडा एसीआं दा कम्म इह वी कोई ख्याल आया गा वी कोई एसीआं दी वी सेवा दस के हटिआ ਵੀ ਜੇ ਉੱਥੇ ਟਰਾਲੀਆਂ 'ਚ ਏਸੀ ਵੀ ਲਾਉਣੇ ਪਏ ਜ਼ਿਮੀਂਦਾਰ ਭਰਾਵਾਂ ਵਾਸਤੇ ਤਾਂ ਅਸੀਂ ਏਸੀ ਵੀ ਲਾਵਾਂਗੇ ਸਾਡਾ ਏਸੀ ਰੈਂਟ ਦਾ ਕੰਮ ਹੈ ਜੀ ਕਿਰਾਏ 'ਤੇ ਏਸੀ ਆਪਣਾ 300-400 ਏਸੀ ਚੱਲਦਾ ਅਤੇ ਅਸੀਂ ਏਸੀ ਦੀ ਜੇ ਸੇਵਾ ਸਾਨੂੰ ਪਰਮਾਤਮਾ ਨੇ ਬਖਸ਼ੀ ਤਾਂ ਅਸੀਂ ਉਹ ਵੀ ਪੂਰੀ ਕਰਾਂਗੇ ਜੀ ਹੁਣ ਜਿਵੇਂ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਨੇ ਦੇਸ਼ ਭਰ ਦੀਆਂ 500 ਦੇ ਕਰੀਬ ਜਥੇਬੰਦੀਆਂ ਕੋਈ ਜਥੇਬੰਦੀ ਵਾਲੇ ਜਿਹੜੇ ਆਗੂ ਨੇ ਉਹਨਾਂ ਨੇ ਵੀ ਪਹੁੰਚ ਕੀਤੀ ਹੈ ਤੁਹਾਡੇ ਕੋਲੇ ਇਹ ਸੇਵਾ ਲਈ ਨਹੀਂ ਜੀ ਜਥੇਬੰਦੀਆਂ ਦੇ ਜਿਵੇਂ ਪਿੰਡ ਪੱਧਰ 'ਤੇ ਪ੍ਰਧਾਨ ਵਗੈਰਾ ਹੁੰਦੇ ਨੇ ਜਾਂ ਬਲਾਕ ਪੱਧਰ 'ਤੇ ਉਹਨਾਂ ਨੂੰ ਝੰਡਿਆਂ ਦੀ ਘਾਟ ਹੁੰਦੀ ਆ ਤਾਂ ਉਹ ਆਪਦੇ ਜਥੇਬੰਦੀ ਦਾ ਝੰਡਾ ਬਣਵਾ ਕੇ ਸਾਥੋਂ ਲੈ ਜਾਂਦਾ ਜੀ ਅਸੀਂ ਉਹ ਆਪਦਾ ਕੱਪੜੇ ਵਗੈਰਾ ਦਾ ਜੋ ਹੈਗਾ ਉਹ ਸਾਨੂੰ ਕੱਪੜਾ ਦੇ ਦਿੰਦੇ ਆ ਫ੍ਰੀ ਆਫ ਕਾਸਟ ਅਸੀਂ ਉਹਨਾਂ ਨੂੰ ਛਾਪ ਕੇ ਦਿੰਦੇ ਆ ਉਹ ਤਾਂ ਦਿੰਦੇ ਆ ਜੀ ਉਹ ਅੱਗੇ ਫ੍ਰੀ ਬਣ ਰਹੇ ਆ ਸਾਡੇ ਨਾਲ ਹੋਰ ਵੀ ਵੀਰ ਨੇ ਹਾਂਜੀ ਕੀ ਨਾਂ ਜੀ ਤੁਹਾਡਾ ਮੇਰਾ ਨਾਮ ਬਲਕਰਨ ਸਿੰਘ ਹੈ ਜੀ ਕੀ ਕੰਮ ਕਰਦੇ ਹੋ ਜੀ ਇੱਥੇ ਇਹ ਜਿਹੜਾ
ਸੇਵਾ ਸ਼ੁਰੂ ਕੀਤੀ ਆ। ਮੇਰਾ ਪ੍ਰੋਪਰ ਕੰਮ ਤਾਂ ਜੀ LIC ਏਜੰਟ ਹਾਂ ਮੈਂ, LIC 'ਚ ਕੰਮ ਕਰਦਾ ਅਤੇ ਬਾਕੀ ਅਸੀਂ ਦੋਨੇ ਭਰਾ ਅਸੀਂ ਲਗਭਗ ਇਕੱਠੇ ਹੀ ਰਹਿੰਦੇ ਹਾਂ ਅਤੇ ਸਾਡਾ ਪਿਆਰ ਆਪਸ ਵਿੱਚ। ਖਿਆਲ ਆਇਆ ਮਨ ਦੇ ਵਿੱਚ? ਖਿਆਲ ਤਾਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਅਸੀਂ ਦੋਨੇ ਸੀ ਜੋ ਦਿੱਲੀ ਗਏ ਹਾਂ ਅਤੇ ਉੱਥੇ ਜਦੋਂ ਝੰਡੇ ਲੈ ਕੇ ਟਰੈਕਟਰ ਦੇ ਲੱਗੇ ਹੋਏ ਸੀ, ਲੋਕ ਗਾਣੇ ਲਾ ਰਹੇ ਸੀ, ਝੰਡੇ ਲੱਗੇ ਹੋਏ ਸੀ ਉਹਨਾਂ ਕੋਲ ਅਤੇ ਬਾਈ ਕਹਿੰਦਾ ਆਪਾਂ ਵੀ ਝੰਡੇ ਫੜੀਏ ਵੀ ਰਾਊਂਡ ਲਾ ਕੇ ਆਈਏ ਝੰਡੇ ਲੈ ਕੇ। ਅਸੀਂ ਪਹੁੰਚ ਕੀਤੀ ਪਰ ਸਾਨੂੰ ਝੰਡਾ ਨਹੀਂ ਕਿਤੋਂ ਵੀ ਮਿਲਿਆ ਅਤੇ ਉੱਥੇ ਫਿਰ ਸਾਡਾ ਵਿਚਾਰ ਬਣਿਆ ਵੀ ਯਾਰ ਝੰਡੇ ਦੀ ਬਹੁਤ ਵੱਡੀ ਘਾਟ ਹੈ, ਕਿਉਂ ਨਾ ਵੀ ਕੋਈ ਆਪ ਉਪਰਾਲਾ ਕੀਤਾ ਜਾਵੇ ਵੀ ਤਾਂ ਕਿ ਲੋਕਾਂ ਨੂੰ ਝੰਡੇ ਪ੍ਰੋਵਾਈਡ ਜਿਹਨਾਂ ਲੋੜਵੰਦ ਹੈ। ਫਿਰ ਸਾਡੀ ਦਿੱਕਤ ਆ ਗਈ ਵੀ ਝੰਡਾ ਬਣਾਈਏ ਕਿਸ ਤਰ੍ਹਾਂ ਦਾ, ਵੀ ਕਿਹੜੀ ਜਥੇਬੰਦੀ ਬਣਾਈ, ਕਿਉਂਕਿ ਅਸੀਂ ਨਰੋਲ ਹਾਂ ਬਿਲਕੁਲ, ਕਿਸੇ ਜਥੇਬੰਦੀ ਨਾਲ ਅਟੈਚ ਨਹੀਂ ਹੈ। ਉੱਥੇ ਫਿਰ ਅਸੀਂ ਮਤਲਬ ਵੀ ਕਿਸਾਨ ਮਜ਼ਦੂਰ ਏਕਤਾ ਵੀ ਸਾਂਝਾ ਝੰਡਾ ਬਣਾਉਣ ਦੀ ਸਾਡੀ ਯਾਨੀ ਕਿ ਜੋ ਰਾਇ ਸੀ ਉਹ ਕਾਮਯਾਬ ਹੋਈ ਵੀ ਉਹ ਝੰਡਾ ਕੋਈ ਵੀ ਲਗਾ ਸਕਦਾ, ਇਹ ਜਥੇਬੰਦੀ ਵੱਲੋਂ ਅਸੀਂ ਝੰਡਾ ਨਹੀਂ ਬਣਾਇਆ, ਸਾਂਝਾ ਝੰਡਾ ਅਸੀਂ ਪ੍ਰੋਵਾਈਡ ਕਰਾਇਆ ਅਤੇ ਜੋ ਕਿ ਫਰੀ ਵੰਡਿਆ ਅਤੇ ਹੋਰ ਵੰਡ ਵੀ ਰਹੇ ਹਾਂ। ਸਾਡੇ ਨਾਲ ਹੋਰ ਵੀ ਵੀਰ ਨੇ। ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ? ਮੇਰਾ ਨਾਮ ਡਾਕਟਰ ਮਨਪ੍ਰੀਤ ਸਿੰਘ ਜੀ। ਹਾਂਜੀ ਬਿਲਕੁਲ, ਜਦੋਂ ਵੀਰ ਜੀ ਨੇ ਦੱਸਿਆ ਸੀ ਜਗਤਾਰ ਸਿੰਘ ਜੀ ਨੇ ਵੀ ਇੱਦਾਂ ਕਰਕੇ ਵੀ ਝੰਡੇ ਉੱਥੇ ਮਿਲੇ ਨਹੀਂ ਸਾਨੂੰ, ਵੀ ਇੱਦਾਂ ਕਰਕੇ ਝੰਡੇ ਆਪਾਂ ਬਣਾਈਏ, ਅਸੀਂ ਆਖਿਆ ਠੀਕ ਹੈ ਤੁਸੀਂ ਬਣਾਓ ਅਸੀਂ ਸਹਿਯੋਗ ਦੇਵਾਂਗੇ। ਇੱਕ ਤੁਹਾਨੂੰ ਵੱਡੀ ਸਾਰੀ ਗੱਲ ਦੱਸ ਦਿੰਦਾ ਵੀ ਜਿੰਨੇ ਵੀ ਅਸੀਂ ਝੰਡੇ ਬਣਾਉਂਦੇ ਹਾਂ ਅਸੀਂ ਕਿਸਾਨਾਂ ਦੇ ਪੁੱਤ ਨਹੀਂ ਹੈਗੇ, ਸਾਡੇ ਕੋਲ ਜ਼ਮੀਨਾਂ ਨਹੀਂ ਹੈਗੀਆਂ, ਜ਼ਮੀਰ ਜ਼ਰੂਰ ਹੈ ਸਾਡੇ ਕੋਲ। ਸੋ ਇਹ ਆ ਜਨੂੰਨ, ਤੁਸੀਂ ਦੇਖ ਸਕਦੇ ਹੋਗੇ, ਇੱਕ ਵਾਰੀ ਫੇਰ ਮੈਂ ਦਿਖਾਉਣਾ ਚਾਹੂੰਗਾ ਇੱਥੇ ਮਾਰਕੀਟ ਦੇ ਵਿੱਚ ਜਿਹੜੇ ਕੋਈ ਵੀ, ਇਹਨਾਂ ਨੇ ਇਹ ਵੀ ਦੱਸਿਆ ਗਿਆ ਵੀ ਅਸੀਂ ਕਿਸਾਨ ਨਹੀਂ ਹੈਗੇ, ਸਿਰਫ ਸਾਨੂੰ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਹੈਗੀ, ਅਸੀਂ ਆਪਣੇ ਤਰੀਕੇ ਨਾਲ ਜਿਹੜਾ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪੂਰੀ ਮਾਰਕੀਟ ਦੇ ਵਿੱਚ ਜਿਹੜੇ ਇਹਨਾਂ ਨਾਲ ਨੌਜਵਾਨ ਨੇ ਉਹ ਸੇਵਾ ਕਰ ਰਹੇ ਨੇ, ਇਹਨਾਂ ਨੇ ਇੱਕ ਸਾਂਝਾ ਝੰਡਾ ਬਣਾਇਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਇਹਨਾਂ ਦਾ ਕਹਿਣਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਗਰਮੀਆਂ ਦੇ ਵਿੱਚ ਹੋਰ ਤਿੱਖਾ ਹੋਵੇਗਾ, ਜੇ ਹੋਰ ਵੀ ਲੋੜ ਪਈ ਅਸੀਂ ਟਰਾਲੀਆਂ ਦੇ ਵਿੱਚ AC ਲਾਉਣ ਨੂੰ ਵੀ ਤਿਆਰ ਹਾਂ। ਬਰਨਾਲਾ ਤੋਂ ਕਮਲਜੀਤ ਸੰਧੂ, ਬਾਬੂਸ਼ਾਹੀ.com।